ਜਿਨ੍ਹਾਂ ਲੋਕਾਂ ਨੂੰ ਅੱਜ ਕੱਲ ਠੰਡ ਦੇ ਕਾਰਨ ਖੰਘ ਖਾਂਸੀ ਜ਼ੁਕਾਮ ਬੁਖਾਰ ਛਾਤੀ ਦੀ ਜਾਕੜਨ ਬਲਗਮ ਬੱਚੇ ਬੁੱਢਿਆਂ ਨੂੰ ਖਾਸ ਕਰਕੇ ਜ਼ਿਆਦਾ ਦਿੱਕਤ ਹੈ, ਉਹਨਾਂ ਵਾਸਤੇ ਤੁਹਾਨੂੰ ਇੱਕ ਘਰੇਲੂ ਯੋਗ ਦੱਸਣ ਲੱਗੇ ਆ। ਆਪ ਹੀ ਖੁਦ ਘਰੇ ਬਣਾ ਸਕਦੇ ਹੋ। ਰਸੋਈ ਦੇ ਵਿੱਚ ਆਮ ਚੀਜ਼ਾਂ ਇਹ ਆਪਾਂ ਨੂੰ ਮਿਲ ਜਾਂਦੀਆਂ ਨੇ, ਜਾਂ ਤੁਸੀਂ ਪੰਸਾਰੀ ਤੋਂ ਵੀ ਲਿਆ ਸਕਦੇ ਹੋ। ਉਹਦੇ 'ਚ ਆਪਾਂ ਵਰਤਣਾ ਕੀ ਹੈ ਉਹ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ। ਇੱਕ ਉਹਦੇ ਲਈ ਤੁਹਾਨੂੰ ਇਲਾਇਚੀ ਬੀਜ ਦਾ ਪਾਊਡਰ ਚਾਹੀਦਾ ਹੈ, ਇਹ 50 ਗ੍ਰਾਮ ਲੈਣਾ ਹੈ। ਮਲੱਠੀ ਪਾਊਡਰ ਆਪ ਤਿਆਰ ਕਰਕੇ ਕੱਪੜ ਛਾਣ ਕਰ ਲਿਓ, ਨਹੀਂ ਤਾਂ ਬਣਿਆ ਬਣਾਇਆ ਹੁੰਦਾ ਹੈ। 50 ਗ੍ਰਾਮ ਇਹ ਲੈਣਾ ਹੈ। ਸੁੰਡ ਪਾਊਡਰ ਕੱਪੜ ਛਾਣ ਕਰਕੇ 10 ਗ੍ਰਾਮ। ਕਾਲੀ ਮਿਰਚ ਵੀ ਤੁਸੀਂ 10 ਗ੍ਰਾਮ ਲੈਣੀ ਹੈ। ਤੇ ਮਗਾਂ ਤੁਸੀਂ ਛੋਟੀਆਂ ਮਗਾਂ ਲੈਣੀਆਂ ਨੇ, ਪਿੱਪਲੀ ਕਹਿੰਦੇ ਆ ਜਿਹਨੂੰ, 10 ਗ੍ਰਾਮ ਹੀ ਇਹ ਲੈਣੀ ਹੈ। ਇਹਨਾਂ ਨੂੰ ਸਾਰੀਆਂ ਨੂੰ ਤੁਸੀਂ ਮਿਲਾ ਕੇ ਤੇ ਅੱਧਾ ਕਿਲੋ ਛੋਟੀ ਮੱਖੀ ਦਾ ਸ਼ਹਿਦ ਮਿਲ ਜੇ ਤਾਂ ਜ਼ਿਆਦਾ ਬੈਟਰ ਹੈ, ਨਹੀਂ ਤਾਂ ਕੋਈ ਵਧੀਆ ਸ਼ਹਿਦ ਅੱਧਾ ਕੁ ਲੀਟਰ ਲੈ ਕੇ ਉਹਦੇ 'ਚ ਇਹਨੂੰ ਮਿਕਸ ਕਰ ਲਿਓ। ਛੋਟੇ ਬੱਚੇ ਆ ਜਿਹੜੇ ਉਹਨਾਂ ਨੂੰ ਅੱਧਾ ਕੁ ਚਮਚ ਤੇ ਵੱਡੇ ਨੇ ਜਿਹੜੇ 1 ਚਮਚ ਲੈ ਸਕਦੇ ਆ। ਸਵੇਰੇ ਸ਼ਾਮ ਚਾਹ 'ਚ ਪਾ ਕੇ, ਗਰਮ ਕੋਸੇ ਪਾਣੀ 'ਚ ਪਾ ਕੇ ਜਾਂ ਦੁੱਧ 'ਚ ਪਾ ਕੇ ਦੇ ਦਿਓ। ਸਮੱਸਿਆਵਾਂ ਸਾਰੀਆਂ ਦੂਰ ਹੋ ਜਾਣਗੀਆਂ। ਸਰਦੀ ਤੋਂ ਬਚੇ ਰਹੋਗੇ, ਬਲਗਮ ਤੋਂ ਬਚੇ ਰਹੋਗੇ, ਖੰਘ ਖਾਂਸੀ ਸਾਰਿਆਂ ਤੋਂ ਛੁਟਕਾਰਾ ਹੋ ਜਾਊਗਾ।